ਲਾਈਵ ਟਾਕ ਐਟ 8 PM 'ਚ ਸਭ ਦਾ ਸਵਾਗਤ। ਅੱਜ ਆਪਾਂ ਬਹੁਤ ਹੀ ਦੁਖੀ ਹਿਰਦੇ ਨਾਲ ਗੱਲ ਕਰਾਂਗੇ ਕਿ ਰਾਜਵੀਰ ਜਵੰਦਾ ਸਾਡੇ 'ਚ ਨਹੀਂ ਰਹੇ। ਅੱਜ ਮੀਡੀਆ ਤੋਂ ਨਿਊਜ਼ ਸੁਣੀ ਤੇ ਇਸ ਤਰ੍ਹਾਂ ਉਹ ਦਿਖਾ ਰਹੇ ਸੀ ਕਿ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਇੱਕ ਜਿਹੜੀ ਗਰਾਊਂਡ ਸੀ ਉੱਥੇ ਕੀਤਾ ਗਿਆ। ਉਹੀ ਉਹਨਾਂ ਦੇ ਪਿੰਡ ਦੀ ਗਰਾਊਂਡ ਸੀ ਜਿੱਥੇ ਉਹਨਾਂ ਨੇ ਮੀਨਜ਼ ਗਾਇਆ ਸੀ, ਜਿੱਥੇ ਉਹਨਾਂ ਨੇ ਪਹਿਲੀ ਵਾਰ ਗਾਇਆ ਸੀ। ਉਸੇ ਗਰਾਊਂਡ ਦੇ ਵਿੱਚ ਹੀ ਉਹਨਾਂ ਦਾ ਅੱਜ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਹੁਣ ਇਹ ਇੱਕ ਬਹੁਤ ਵੱਡਾ ਝਟਕਾ ਯੂਥ ਵਾਸਤੇ, ਜਿਹੜੇ ਦਿਨ ਰਾਤ ਮਿਹਨਤ 'ਚ ਲੱਗੇ ਹੋਏ ਨੇ, ਕੁਛ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਦੇ ਅੱਜ ਬਹੁਤ ਬੁਰੀ ਤਰ੍ਹਾਂ ਹੌਸਲੇ ਟੁੱਟ ਗਏ। ਜੋ ਵੀ ਦੱਸਿਆ ਗਿਆ ਸੋਸ਼ਲ ਮੀਡੀਆ ਦੇ ਥਰੂ ਆਪਾਂ ਸੁਣਦੇ ਹਾਂ, ਨਿਊਜ਼ ਦੇ ਥਰੂ ਸੁਣਦੇ ਹਾਂ ਕਿ ਉਹ ਹਿਮਾਚਲ ਦੇ ਵਿੱਚ ਉਹਨਾਂ ਦਾ ਐਕਸੀਡੈਂਟ ਹੋਇਆ, ਜਿੱਥੇ ਜਿਹੜੀ ਜਗ੍ਹਾ 'ਤੇ ਉਹਨਾਂ ਦਾ ਜਿਹੜਾ ਮੋਟਰਸਾਈਕਲ ਆ ਉਹ ਮੋਟਰਸਾਈਕਲ 'ਤੇ ਜਾ ਰਹੇ ਸੀ ਆਪਣੇ ਦੋਸਤਾਂ ਦੇ ਨਾਲ, ਅਤੇ ਉਹਨਾਂ ਦਾ ਮੋਟਰਸਾਈਕਲ ਅੱਗੇ ਸੀ। ਅਤੇ ਇਹ ਯੂਟਿਊਬ ਤੋਂ ਅਤੇ ਸੋਸ਼ਲ ਮੀਡੀਆ 'ਤੇ ਉੱਥੋਂ ਦੇ ਮੌਜੂਦ ਬੰਦਿਆਂ ਨੇ ਦੱਸਿਆ ਹੋਇਆ। ਤੁਸੀਂ ਵੀ ਯੂਟਿਊਬ 'ਤੇ ਸਰਚ ਕਰ ਸਕਦੇ ਹੋ। ਹੁਣ ਤਾਂ ਯੂਟਿਊਬ ਦੇ ਉੱਪਰ ਰਾਜਵੀਰ ਜਵੰਦਾ ਨਾਮ ਦਾ ਇੱਕ ਅਲੱਗ ਨਾਮ ਆ ਰਿਹਾ ਉਹਨਾਂ ਦਾ ਉੱਪਰ। ਉਹਦੇ 'ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਉਹ ਮਿਲ ਜਾਏਗੀ ਕਿ ਕਿਸ ਬੰਦੇ ਦਾ ਕੀ ਰਿਵਿਊ ਰਿਹਾ। ਉੱਥੇ ਜਿਹੜੇ ਬਹੁਤ ਹੀ ਮਾਹਰ ਲੋਕਾਂ ਦੇ ਵੀ ਰਿਵਿਊ ਨੇ, ਜਿਹੜੇ ਮੈਡੀਕਲ ਲਾਈਨ ਦੇ ਵਿੱਚ ਐਕਸਪਰਟ ਨੇ। ਅਤੇ ਪਹਿਲਾਂ ਆਪਾਂ ਗੱਲ ਕਰੀਏ ਜਿਹੜਾ ਉੱਥੋਂ ਦਾ ਮੌਜੂਦਾ, ਜਿਹਨੇ ਇਹ ਐਕਸੀਡੈਂਟ ਦੇਖਿਆ, ਜਿਹਨੂੰ ਆਪਾਂ ਚਸ਼ਮਦੀਦ ਕਹਿੰਦੇ ਹਾਂ। ਉਹ ਇੱਕ ਯੂਟਿਊਬ 'ਤੇ ਮੁੰਡਾ, ਉਹਨਾਂ ਨੇ ਦਿਖਾਇਆ, ਉਹ ਆਪਣਾ ਜਾ ਰਿਹਾ ਸੀ ਕੰਮ 'ਤੇ, ਅਤੇ ਅੱਗੇ ਦੋ ਜਿਹੜੇ ਆ ਸਾਹਣ, ਉਹ ਸੜਕ 'ਤੇ ਇੱਕ ਦੂਜੇ ਨਾਲ ਜਿੱਦਾਂ ਆਪਾਂ ਲੜ ਰਹੇ ਸੀ। ਉਹ ਜਿਸ ਤਰ੍ਹਾਂ ਕੈਮਰੇ ਦੇ ਉੱਪਰ ਉਹ ਸੜਕ ਵੀ ਦਿਖਾਈ ਗਈ ਆ, ਕੋਈ ਸੜਕ ਵੀ ਉਹ ਤੇਜ਼ ਸਪੀਡ ਵਾਲੀ ਸੜਕ ਨਹੀਂ ਹੈ ਕਿ ਉਹ ਚਸ਼ਮਦੀਦ ਜਿਹੜਾ ਯੂਟਿਊਬ 'ਤੇ ਉਹਨੇ ਗੱਲ ਦੱਸੀ, ਉਹਨੇ ਵੀ ਇਹੀ ਕਿਹਾ ਕਿ ਉੱਥੇ ਤਾਂ 40-50 ਦੀ ਸਪੀਡ ਹੀ ਮੁਸ਼ਕਿਲ ਨਾਲ ਜਿਹੜੀ ਮੋਟਰਸਾਈਕਲ ਦੀ ਸੀ। ਅਤੇ ਉਹਨਾਂ ਦਾ ਜਿਹੜਾ ਮੋਟਰਸਾਈਕਲ ਵੀ ਕਾਫੀ ਹਾਈ ਲੈਵਲ ਦਾ ਸੀ, ਡਬਲ ਬ੍ਰੇਕਾਂ, ਡਬਲ ਡਿਸਕ ਜਿੱਦਾਂ ਅੱਜ ਕੱਲ੍ਹ ਆਉਂਦੇ ਨੇ। ਉਹ ਮੋਟਰਸਾਈਕਲ ਤਾਂ ਹੁਣ 100 ਦੀ ਸਪੀਡ ਦੇ ਹੋਵੇ ਤਾਂ ਵੀ ਤੁਸੀਂ ਕਹਿ ਲਓ ਕਿ ਉੱਥੇ ਹੀ ਉਹ ਮੀਨਜ਼ ਰੁਕ ਜਾਂਦੇ ਨੇ। ਅਤੇ ਉਹਨਾਂ ਨੇ ਦੱਸਿਆ ਕਿ ਉਹ ਜਿੱਦਾਂ ਆਪਣਾ ਸਾਹਣ ਜਿਹੜੇ ਲੜ ਰਹੇ ਸੀ, ਜਦੋਂ ਉਹਨਾਂ ਨੇ ਸਾਹਣਾਂ ਤੋਂ ਬਚਾ ਕੇ ਲੰਘਾਉਣ ਦੀ ਕੋਸ਼ਿਸ਼ ਕੀਤੀ, ਅਤੇ ਦੂਸਰੇ ਸਾਈਡ 'ਤੇ ਜਿਹੜੀ ਬਲੈਰੋ ਆ ਉਹਦੇ ਪਿੱਛੇ ਜਾ ਕੇ ਬਾਈਕ ਟਕਰਾ ਗਿਆ ਉਹਨਾਂ ਦੇ ਕਹਿਣ ਦੇ ਮੁਤਾਬਕ। ਅਤੇ ਜਦੋਂ ਮੀਨਜ਼ ਉਹ ਗਏ ਭੱਜ ਕੇ, ਅਤੇ ਉਹਨਾਂ ਦਾ ਇੱਕ ਫਰੈਂਡ ਸੀ ਨਾਲ, ਉਹ ਨਾਲ ਸੀ, ਅਤੇ ਪਿੱਛੇ ਜਿਹੜੇ ਫਰੈਂਡ ਹੋਰ ਆ ਰਹੇ ਸੀ। ਅਤੇ ਉੱਥੇ ਉਹ ਇੱਕਦਮ ਬੇਹੋਸ਼ ਹੋ ਗਿਆ। ਰਾਜਵੀਰ ਜਵੰਦਾ ਬੇਹੋਸ਼ ਹੋ ਗਿਆ। ਬੇਹੋਸ਼ੀ ਦੀ ਹਾਲਤ ਵਿੱਚ ਉਹਨਾਂ ਨੂੰ ਉੱਥੇ ਨੇੜੇ ਹਸਪਤਾਲ ਲੈ ਗਏ, ਅਤੇ ਉਸ ਬੰਦੇ ਦੇ ਦੱਸਣ ਦੇ ਮੁਤਾਬਕ ਜਿਹਨੇ ਇਹ ਦੇਖਿਆ ਕਿ ਕੋਈ ਕਿਸੇ ਪ੍ਰਕਾਰ ਦਾ ਖੂਨ ਵਗੈਰਾ ਨਹੀਂ ਨਿਕਲਿਆ, ਕਿਉਂਕਿ ਬਸ ਉਹਨਾਂ ਇੱਕਦਮ ਉਹ ਬੇਹੋਸ਼ ਹੋ ਗਏ, ਅਤੇ ਉਹਨਾਂ ਨੂੰ ਮੀਨਜ਼ ਉੱਥੇ ਹਸਪਤਾਲ 'ਚ ਲੈ ਗਏ। ਉਸ ਤੋਂ ਬਾਅਦ ਇੱਕ ਹੋਰ ਹੁਣ ਰਿਵਿਊ ਆਇਆ, ਇਹ ਤਾਂ ਚਲੋ ਉਹਨਾਂ ਨੇ ਦੇਖਿਆ, ਇੱਕ ਰਿਵਿਊ ਹੋਰ ਆਇਆ। ਉਹ ਜਿਹੜਾ ਰਿਵਿਊ ਆ ਉਹ ਕਿਸੇ ਮੈਡੀਕਲ ਦਾ ਐਕਸਪਰਟ ਬੰਦਾ, ਉਹ ਇਹ ਕਹਿ ਰਿਹਾ ਕਿ ਮਤਲਬ ਕਿ ਜਦੋਂ ਰਾਜਵੀਰ ਜਵੰਦਾ ਨੂੰ ਲੈ ਕੇ ਗਏ ਹੌਸਪੀਟਲ ਦੇ ਵਿੱਚ,
ਜਦੋਂ ਰਾਜਵੀਰ ਜਵੰਦਾ ਨੂੰ ਹਸਪੀਟਲ ਦੇ ਵਿੱਚ ਲੈ ਕੇ ਗਏ ਤੇ ਉੱਥੇ ਉਹਨਾਂ ਨੇ ਅੱਗੇ ਰੈਫਰ ਕਰਤਾ। ਉਸ ਰਿਵਿਊ ਦੇ ਹਿਸਾਬ ਨਾਲ ਉਹਨਾਂ ਨੇ ਇਹ ਕਿਹਾ ਵਾ ਆਪਣੇ ਮੀਨਜ਼ ਕਿ ਜਦੋਂ ਉਹਨਾਂ ਨੂੰ ਅੱਗੇ ਰੈਫਰ ਕੀਤਾ ਗਿਆ ਤੇ ਉਹਨਾਂ ਦੀ ਜਿਹੜੀ ਗਰਦਨ ਸੀ ਉਹਦੇ 'ਤੇ ਕੋਈ ਸਪੋਰਟ ਸਿਸਟਮ ਨਹੀਂ ਲਾਇਆ ਗਿਆ। ਜਿਸ ਤਰ੍ਹਾਂ ਉਹਨਾਂ ਦੇ ਜਿਹੜਾ ਗਰਦਨ ਹਿੱਲਣੀ ਨਹੀਂ ਸੀ ਚਾਹੀਦੀ ਜਦੋਂ ਉਹ ਅੱਗੇ ਜਾਂਦੇ, ਹੋਰ ਹਸਪਤਾਲ 'ਚ ਜਾਂਦੇ। ਅਤੇ ਉਹ ਵੀ ਤੁਸੀਂ YouTube 'ਤੇ ਦੇਖ ਸਕਦੇ ਆ, ਉਹਨਾਂ ਦੇ ਰਾਜਵੀਰ ਜਵੰਦਾ ਦੇ ਨਾਮ 'ਤੇ ਹੀ ਨਾਮ ਬਣਿਆ ਹੋਇਆ ਉੱਤੇ। ਜਦੋਂ YouTube ਚੈਨਲ ਖੋਲ੍ਹੋਗੇ ਤਾਂ ਉਹਦੇ ਵਿੱਚ ਇੱਕ ਥੋੜ੍ਹਾ ਜਿਹਾ ਤੁਸੀਂ ਕਹਿ ਲਓ 45 ਈਅਰਸ ਨੇੜੇ ਮੀਨਜ਼ ਉਹਦਾ ਰਿਵਿਊ ਆ, ਮੈਡੀਕਲ ਲਾਈਨ ਦਾ ਕੋਈ ਐਕਸਪਰਟ ਬੰਦਾ। ਉਸਨੇ ਇਹੀ ਕਿਹਾ ਕਿ ਜਦੋਂ ਉਹਨਾਂ ਨੂੰ ਲੈ ਕੇ ਗਏ ਐਂਬੂਲੈਂਸ ਦੇ ਵਿੱਚ ਜਾਂ ਜਿੱਥੇ ਅੱਗੇ ਲੈ ਕੇ ਗਏ ਡਾਕਟਰ, ਕਿਤੇ ਉੱਥੇ ਜਿਹੜੀ ਉਹਨਾਂ ਦੀ ਗਰਦਨ ਆ ਉਹ ਸਪੋਰਟ 'ਚ ਰਹਿਣੀ ਚਾਹੀਦੀ ਸੀ। ਉਹਨੇ ਅੱਗੇ ਮੀਨਜ਼ ਕਾਫੀ ਡਿਟੇਲ 'ਚ ਦੱਸਿਆ ਹੋਇਆ ਵੀਡੀਓ 'ਚ ਕਿ ਆਪਣੇ ਜਿਹੜੇ ਗਰਦਨ 'ਚ ਪੁਆਇੰਟ ਹੁੰਦੇ ਨੇ C1 C2 C3, ਉਹਦੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਦੇ ਲੋਕ ਸ਼ਾਇਦ ਜਿਹੜੇ ਗਰਦਨ ਦੇ ਪਤਾ ਨਹੀਂ ਰੀੜ੍ਹ ਦੀ ਹੱਡੀ ਹੁੰਦੀ ਉਹਦੇ 'ਚ ਟੁੱਟੇ ਹੋਏ ਸੀ। ਹੋ ਸਕਦਾ ਉਹ ਸੱਟ ਦੇ ਕਾਰਨ ਟੁੱਟ ਗਏ ਹੋਣ ਜਾਂ ਜਿਸ ਤਰ੍ਹਾਂ ਵੀ। ਅਤੇ ਉਹ ਚੀਜ਼ ਵੀ ਉਹਨਾਂ ਉਸ ਅਨੁਸਾਰ ਇੱਕ ਜ਼ਰੂਰੀ ਸੀ ਕਿ ਸਪੋਰਟ ਦੇਣੀ ਜ਼ਰੂਰੀ ਸੀ ਜਦੋਂ ਅਗਲੇ ਹਸਪਤਾਲ 'ਚ ਉਹਨਾਂ ਨੂੰ ਲਿਜਾਇਆ ਗਿਆ। ਇਹ ਸੀ ਆਪਣਾ ਇੰਨਾ ਕੁ ਆਪਾਂ ਗੱਲ ਕੀਤੀ ਹੈ ਕਿ ਮੌਕੇ 'ਤੇ ਇੱਕ ਬੰਦਾ ਚਸ਼ਮਦੀਦ ਸੀ। ਉਸਨੇ ਦੱਸਿਆ ਕਿ ਕੋਈ ਸਪੀਡ ਨਹੀਂ ਸੀ ਜ਼ਿਆਦਾ, 40-50 ਦੀ ਸਪੀਡ 'ਤੇ ਤਾਂ ਇੱਕ ਨੋਰਮਲ ਬਾਈਕ ਰੁਕ ਜਾਂਦਾ, ਜਿਹਦੇ ਕੋਲ ਇੱਕ ਸਿੰਪਲ ਬ੍ਰੇਕ ਹੁੰਦੀ ਹੈ, ਜਿਹਦੇ ਆਪਣੇ ਬਾਈਕ ਆ। ਅਤੇ ਜਿਹੜਾ ਰਾਜਵੀਰ ਜਵੰਦਾ ਕੋਲ ਬਾਈਕ ਸੀ ਉਹ ਤਾਂ ਤੁਸੀਂ ਕਹਿ ਲਓ ਕਿ 100 ਦੀ ਸਪੀਡ 'ਤੇ ਵੀ ਜਾ ਰਿਹਾ ਤਾਂ ਵੀ ਉਹ ਰੁਕ ਜਾਏਗਾ, ਉਹ ਵੀ ਐਟ ਏ ਟਾਈਮ। ਉਹਦੇ ਬ੍ਰੇਕਸ ਇੰਨੇ ਜ਼ਿਆਦਾ ਹਾਈ ਟੈਕਨੋਲੋਜੀ ਦੇ ਹੁੰਦੇ ਆ। ਅਤੇ ਪਰ ਉਹ ਕੁਛ ਵੀ ਕੰਮ ਨਹੀਂ ਆਇਆ। ਕੀ ਹੋਇਆ ਕੀ ਨਹੀਂ ਹੋਇਆ, ਚੀਜ਼ਾਂ ਤਾਂ ਹੁਣ ਸਮਝ ਤੋਂ ਬਾਹਰ ਹੀ ਨੇ। ਅਤੇ ਨੈਕਸਟ ਜਿਹੜਾ ਮੀਨਜ਼ ਜੋ ਵੀ ਡਾਕਟਰ ਮਿਲੇ ਉਹ ਅੱਗੇ ਉਹਨਾਂ ਨੇ ਰੈਫਰ ਕੀਤਾ, ਅਤੇ ਜੋ ਵੀ ਉਹ YouTube ਦੇ ਰਿਵਿਊ ਜਿਹੜੇ ਐਕਸਪਰਟ ਦੇ ਹਿਸਾਬ ਨਾਲ ਉਹਨੇ ਦੱਸਿਆ ਕਿ ਉਹਦੇ ਕੋਈ ਸਪੋਰਟ ਵੀ ਨਹੀਂ ਸੀ ਲਾਈ, ਅਤੇ ਉਹ ਵੀ ਜਾਂ ਡਾਕਟਰ ਘਬਰਾ ਗਏ ਜਾਂ ਕੀ ਹੋਇਆ, ਇਹ ਰੱਬ ਜਾਣੇ। ਹੁਣ ਜੇ ਹੁਣ ਆਪਾਂ ਰਾਜਵੀਰ ਜਵੰਦਾ ਦੇ ਜ਼ਿੰਦਗੀ ਦੀ ਗੱਲ ਕਰੀਏ, ਜਿਹੜਾ ਰਾਜਵੀਰ ਜਵੰਦਾ ਦਾ ਜਨਮ 20 ਜੂਨ 1990 ਨੂੰ ਹੋਇਆ ਸੀ। ਕੋਈ ਜ਼ਿਆਦਾ ਏਜ ਨਹੀਂ ਸੀ, ਸਿਰਫ 35 ਕੁ ਸਾਲ ਦੀ ਏਜ, ਕੋਈ ਕੁਛ ਵੀ ਨਹੀਂ ਹੁੰਦੀ। ਅਤੇ 35 ਸਾਲ ਦੀ ਏਜ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਐਕਸੀਡੈਂਟ ਹੋਣ ਜਿਨ੍ਹਾਂ ਦਾ ਕੁਛ ਪਤਾ ਹੀ ਨਾ ਲੱਗੇ, ਤਾਂ ਉਹ ਇੱਕ ਡਰ ਪੈਦਾ ਕਰ ਦਿੰਦੇ ਨੇ। ਜਿਹੜੇ ਆਪਣੇ ਨੌਜਵਾਨ ਨੇ, ਜਿਹੜੇ ਲੋਕ ਨੇ, ਜਿਹੜੇ ਕੋਈ ਆਪਣਾ ਮਿਹਨਤ ਨਾਲ ਜੁੜੇ ਹੋਏ ਨੇ, ਉਹਨਾਂ ਦੇ ਮਨ ਟੁੱਟ ਜਾਂਦੇ ਨੇ ਕਿ ਕਿਉਂ ਹੋਇਆ ਇਸ ਤਰ੍ਹਾਂ। ਉਹਨਾਂ ਦਾ ਜਨਮ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਪੂਨਾ ਪਿੰਡ ਆ ਆਪਣੇ ਲੁਧਿਆਣੇ ਜ਼ਿਲ੍ਹੇ 'ਚ। ਅਤੇ ਉੱਥੇ ਉਹਨਾਂ ਦਾ ਜਿੱਦਾਂ ਤੁਸੀਂ ਆਪਾਂ ਕਹਿੰਦੇ ਕਿ 20 ਜੂਨ 1990 ਨੂੰ ਲੁਧਿਆਣਾ ਜ਼ਿਲ੍ਹਾ ਦੇ ਪਿੰਡ ਪੂਨਾ ਨਾਲ ਸੰਬੰਧ ਰੱਖਣ ਵਾਲੇ ਇੱਕ ਉੱਘੇ ਪੰਜਾਬੀ ਗਾਇਕ ਅਦਾਕਾਰ ਸਨ। 8 ਅਕਤੂਬਰ 2025 ਨੂੰ 35 ਸਾਲ ਦੀ ਉਮਰ ਵਿੱਚ ਉਹਨਾਂ ਦਾ ਅਕਾਲ ਚਲਾਣਾ ਹੋ ਗਿਆ। ਇਹ ਹੁਣ ਮੀਨਜ਼ ਬਹੁਤ ਹੀ ਇੱਕ ਸ਼ੌਕ ਲੱਗਦਾ ਵਾ ਕਿ ਜੋ ਬੰਦਾ ਜਿਸ ਨੇ ਪੁਲਿਸ ਵਿੱਚ ਵੀ ਕੰਮ ਕੀਤਾ ਹੋਵੇ, ਪੁਲਿਸ ਆਫਿਸਰ ਸੀ ਇੱਕ, ਉਹ ਪੁਲਿਸ ਆਫਿਸਰ ਦਾ ਇਸ ਤਰ੍ਹਾਂ ਮੀਨਜ਼ ਤੁਸੀਂ ਕਹਿ ਲਓ ਮੀਨਜ਼ ਐਕਸੀਡੈਂਟ ਦੇ ਵਿੱਚ ਇੱਕ ਪੁਲਿਸ ਆਫਿਸਰ ਦਾ ਇਹਦਾ ਦੇਹਾਂਤ ਹੋ ਜਾਣਾ ਕੋਈ ਗੱਲ ਜੱਚਦੀ ਨਹੀਂ, ਕਿਉਂਕਿ ਪੁਲਿਸ ਆਫਿਸਰ ਬਹੁਤ ਟ੍ਰੇਨਡ ਹੁੰਦੇ ਨੇ। ਉਹਨਾਂ ਦਾ ਜੋ ਹੁਣ ਉੱਥੇ ਜਿਹੜੇ ਮੀਨਜ਼
ਲੋਕ ਸੀਗੇ ਜਾਂ ਜਿਨ੍ਹਾਂ ਨੇ ਆਪਣੀ ਰਿਕਾਰਡਿੰਗ ਕਰਵਾਈ ਹੈ ਯੂਟਿਊਬ ਵਾਲੇ ਯੂਟਿਊਬਰ ਨੂੰ ਜਿਹੜਾ ਉੱਥੇ ਇੰਟਰਵਿਊ ਲੈ ਰਿਹਾ ਸੀ, ਉਹਨਾਂ ਨੇ ਵੀ ਇਹੀ ਦੱਸਿਆ ਕਿ ਉਹਨਾਂ ਦੇ ਜਿਹੜੇ ਸੇਫਟੀ ਇਕਵਿਪਮੈਂਟ ਵੀ ਪੂਰੇ ਸੀ, ਹੈਲਮਟ ਵਗੈਰਾ ਸਭ ਕੁਝ ਸੀ, ਅਤੇ ਕੋਈ ਉਹ ਸਰੀਰ ਦੇ ਵੀ ਐਡੇ ਮਾੜੇ ਨਹੀਂ ਸੀਗੇ ਜਿੱਦਾਂ ਕੋਈ ਬੰਦਾ ਇੱਦਾਂ ਹੀ ਤੁਸੀਂ ਕਹਿ ਲਓ ਕਿ ਖਤਮ ਹੋ ਜਾਵੇ। ਜੇ ਆਪਾਂ ਰਾਜਵੀਰ ਜਵੰਦਾ ਜੀ ਦੇ ਸ਼ੁਰੂਆਤੀ ਜੀਵਨ ਦੀ ਗੱਲ ਕਰੀਏ, ਰਾਜਵੀਰ ਜਵੰਦਾ ਦਾ ਜਿਹੜਾ ਆਪਾਂ ਜਨਮ ਜ਼ਿਲ੍ਹਾ ਲੁਧਿਆਣੇ 'ਚ ਆਪਾਂ ਜਿਸ ਤਰ੍ਹਾਂ ਜਗਰਾਓਂ ਨੇੜਲੇ ਪਿੰਡ ਆਪਣੇ ਜਗਰਾਓਂ ਆ ਕੇ ਜਦੋਂ ਆਪਾਂ ਮੋਗੇ ਤੋਂ ਲੁਧਿਆਣੇ ਵੱਲ ਨੂੰ ਜਾਈਏ ਜਗਰਾਓਂ ਸ਼ਹਿਰ ਆਉਂਦਾ, ਉੱਥੇ ਨੇੜੇ ਪਿੰਡ ਆ, ਉੱਥੇ ਹੋਇਆ ਸੀ। ਉਹਨਾਂ ਦੇ ਜਿਹੜੇ ਪਿਤਾ ਜੀ ਦਾ ਨਾਮ ਕਰਮ ਸਿੰਘ ਜਵੰਦਾ, ਜੋ ਪੰਜਾਬ ਪੁਲਿਸ ਵਿੱਚ ASI ਸਨ, ਜਿਨ੍ਹਾਂ ਦਾ ਅਕਾਲ ਚਲਾਣਾ 2021 ਵਿੱਚ ਕਿਸਾਨ ਅੰਦੋਲਨ ਦੌਰਾਨ ਹੋ ਗਿਆ ਸੀ। ਇਹ ਆਪਾਂ ਇਨਫੋਰਮੇਸ਼ਨ ਜਿਹੜੀ ਹੈ ਗੂਗਲ ਤੋਂ ਇਹ ਸਰਚ ਕੀਤੀ ਹੋਈ ਹੈ, ਅਤੇ ਗੂਗਲ ਦੀ ਇਨਫੋਰਮੇਸ਼ਨ ਠੀਕ ਹੋਏਗੀ, ਕਿਉਂਕਿ ਇਹੀ ਚੀਜ਼ਾਂ ਆਪਾਂ ਖਬਰਾਂ ਵਿੱਚ ਵੀ ਸੁਣੀਆਂ ਹੋਈਆਂ ਕਿ ਉਹਨਾਂ ਦੇ ਜਿਹੜੇ ਪਿਤਾ ਸੀ ਉਹ ਵੀ ਪੁਲਿਸ ਵਿੱਚ ਸਨ। ਰਾਜਵੀਰ ਨੇ ਆਪਣੀ ਸਕੂਲੀ ਪੜ੍ਹਾਈ ਜਗਰਾਓਂ ਦੇ ਸਨਮਤੀ ਵਿਮਲ ਜੈਨ ਸਕੂਲ ਤੋਂ ਕੀਤੀ। ਇਹ ਸਨਮਤੀ ਵਿਮਲ ਜੈਨ ਸਕੂਲ ਹੈ ਕੋਈ, ਉੱਥੋਂ ਉਹਨਾਂ ਨੇ ਆਪਣੀ ਪੜ੍ਹਾਈ ਕੀਤੀ। ਉਹਨਾਂ ਨੇ DAV ਕਾਲਜ ਜਗਰਾਓਂ ਤੋਂ ਗ੍ਰੈਜੂਏਸ਼ਨ ਕੀਤੀ ਅਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਥੀਏਟਰ ਅਤੇ ਟੈਲੀਵਿਜ਼ਨ ਵਿੱਚ MA ਦੀ ਡਿਗਰੀ ਹਾਸਲ ਕੀਤੀ। ਇਹ ਦੇਖੋ ਹੁਣ ਇਹ ਜਿਹੜੀਆਂ ਡਿਗਰੀਜ਼ ਨੇ, ਇੱਥੋਂ ਪਤਾ ਲੱਗਦਾ ਕਿ ਉਹ ਕਿੰਨੇ ਜ਼ਿਆਦਾ ਇੱਕ ਸ਼ਖਸੀਅਤ ਵਾਲੇ ਸੀਗੇ। ਕਿ ਜਿਸ ਤਰ੍ਹਾਂ ਆਪਾਂ ਹੁਣ ਇਸ ਏਰੀਏ ਨੂੰ ਮੈਂ ਬਿਲੋਂਗ ਕਰਦਾ, ਜਿੱਦਾਂ ਮੋਗਾ ਜਗਰਾਓਂ ਡਿਸਟ੍ਰਿਕਟ ਫਿਰੋਜ਼ਪੁਰ ਹੋ ਗਿਆ, ਇੱਧਰ ਮਖੂ ਜੀਰਾ ਫਰੀਦਕੋਟ, ਇਸ ਸਾਈਡ 'ਤੇ ਕੋਈ ਇੰਨਾ ਜ਼ਿਆਦਾ ਮੀਨਜ਼ ਐਕਟਿਵ ਨਹੀਂ ਮੀਨਜ਼ ਇੱਥੇ ਹੁੰਦਾ। ਇੱਧਰ ਜ਼ਿਆਦਾ ਕੰਮ ਜਿਹੜਾ ਵਾਹੀ ਦਾ ਆ, ਜਾਂ ਤਾਂ ਲੋਕ ਇੱਧਰ ਫਾਰਮਿੰਗ ਕਰਦੇ ਨੇ ਵੱਡੇ ਰਕਬੇ 'ਤੇ, ਅਤੇ ਜਾਂ ਫਿਰ ਇੱਧਰ ਲੋਕ ਜ਼ਿਆਦਾ ਬਾਹਰਲੇ ਮੁਲਕਾਂ ਨੂੰ ਜਾਂਦੇ ਨੇ। ਪਰ ਰਾਜਵੀਰ ਜਵੰਦਾ ਦੀ ਸੋਚ ਜਿਸ ਤਰ੍ਹਾਂ ਦੇਖੋ ਅਲੱਗ ਸੀ ਕਿ ਉਹਨਾਂ ਨੇ DAV ਕਾਲਜ ਤੋਂ ਗ੍ਰੈਜੂਏਸ਼ਨ ਕਰਕੇ ਫਿਰ ਪੰਜਾਬ ਯੂਨੀਵਰਸਿਟੀ ਜਿਹੜੀ ਆ ਪਟਿਆਲਾ ਤੋਂ ਥੀਏਟਰ ਅਤੇ ਟੈਲੀਵਿਜ਼ਨ ਵਿੱਚ MA ਕੀਤੀ। ਹੁਣ ਥੀਏਟਰ ਅਤੇ ਟੈਲੀਵਿਜ਼ਨ ਵਿੱਚ MA ਉਹੀ ਕਰੇਗਾ ਜਿਹਦਾ ਇੱਕ ਮਾਈਂਡ ਬਰੋਡ ਆ, ਜਿਹਨੂੰ ਪਹਿਲਾਂ ਹੀ ਪਤਾ ਹੋਵੇ ਕਿ ਹਾਂ ਮੈਂ ਇਹ ਕੰਮ ਮੈਂ ਕਰ ਸਕਦਾ। ਕਿਉਂਕਿ ਆਪਾਂ ਤਾਂ ਹੁਣ ਲੋਕਲ ਆਪਾਂ ਦੇਖਦੇ ਹੀ ਹਾਂ ਕਿ ਕਿੰਨੇ ਕੁ ਲੋਕ ਨੇ ਜਿਹੜੇ ਥੀਏਟਰ ਦੇ ਵਿੱਚ ਅਤੇ ਟੈਲੀਵਿਜ਼ਨ 'ਚ MA ਕਰਦੇ ਆ। ਸ਼ਾਇਦ ਇਹ ਕਿਸੇ ਨੂੰ ਮੀਨਜ਼ ਆਪਣੇ ਤਾਂ ਇੱਥੇ ਪਤਾ ਵੀ ਨਹੀਂ ਕਿ ਥੀਏਟਰ ਦੇ ਵਿੱਚ ਵੀ MA ਹੁੰਦੀ ਆ, ਥੀਏਟਰ ਟੈਲੀਵਿਜ਼ਨ 'ਚ ਵੀ ਕੋਈ MA ਹੁੰਦੀ ਆ। ਉਹਨਾਂ ਨੇ ਥੀਏਟਰ 'ਤੇ ਹੁਣ ਦੇਖੋ ਪਟਿਆਲਾ ਯੂਨੀਵਰਸਿਟੀ ਤੋਂ ਡਿਗਰੀ ਹਾਸਲ ਕੀਤੀ। ਮੀਨਜ਼ ਇਹ ਜਿਹੜੀਆਂ ਡਿਗਰੀਜ਼ ਹੁਣ ਕਲਾਕਾਰ ਨਾਲ ਰਿਲੇਟਡ ਹੀ ਨੇ। ਜਿਹੜਾ ਥੀਏਟਰ ਹੈ ਉੱਥੇ ਵੀ ਮੀਨਜ਼ ਕੀ ਹੁੰਦਾ, ਇਹ ਜਿਸ ਤਰ੍ਹਾਂ ਇੱਕ ਸਟੇਜ ਹੁੰਦੀ ਹੈ, ਸਟੇਜ 'ਤੇ ਜਿਹੜਾ ਪਰਫੋਰਮ ਕਰਦੇ ਆ ਇੱਕ ਨਾਟਕੀ ਰੂਪ ਦੇ ਵਿੱਚ। ਆਪਾਂ ਕੋਈ ਜਿਹੜਾ ਜਿਸ ਤਰ੍ਹਾਂ ਨੋਰਮਲ ਜ਼ਿੰਦਗੀਆਂ ਜਿਹੜੀਆਂ ਚੱਲ ਰਹੀਆਂ ਉਹਨੂੰ ਆਪਾਂ ਨਾਟਕੀ ਰੂਪ 'ਚ ਦੱਸਣਾ ਸਟੇਜ ਦੇ ਉੱਤੇ। ਜੇ ਤੁਸੀਂ ਸਟੇਜ ਦੇ ਉੱਤੇ ਦੇਖੇ ਹੋਣੇ ਆ ਕਿ ਨਾਟਕੀ ਰੂਪ ਦੇ ਵਿੱਚ ਦੱਸਿਆ ਜਾਂਦਾ। ਕੋਈ ਮੰਨ ਲਓ ਕੋਈ ਜੇ ਆਪਾਂ ਨਸ਼ੇ ਦੀ ਗੱਲ ਕਰੀਏ, ਹੁਣ ਨਸ਼ੇ ਨਾਲ ਕੋਈ ਪਰਿਵਾਰ ਆ ਉਹ ਖ਼ਤਮ ਹੋ ਗਿਆ, ਉਹਨਾਂ ਦੀ ਇੱਕ ਕਹਾਣੀ ਬਣਾਈ ਜਾਂਦੀ ਆ। ਫਿਰ ਉਹ ਕਰੈਕਟਰ ਚੁਣੇ ਜਾਂਦੇ ਆ, ਉਹ ਫਿਰ ਸਟੇਜ ਦੇ ਉੱਪਰ ਸਾਰੀ ਐਕਟਿੰਗ ਕਰਦੇ ਨੇ ਕਿ ਆਪਣੀਆਂ ਅੱਖਾਂ ਦੇ ਸਾਹਮਣੇ ਜਿਹੜੀ ਐਕਟਿੰਗ ਹੋਵੇ ਉਹ ਕੋਈ TV 'ਤੇ ਨਹੀਂ ਹੁੰਦੀ। ਉਹਨਾਂ ਨੂੰ ਆਪਾਂ ਬੈਠੇ ਹੁੰਦੇ ਚੇਅਰਸ 'ਤੇ ਬੈਠੇ ਦੇ, ਅਤੇ ਥੀਏਟਰ ਸਟੇਜ ਹੁੰਦੀ, ਸਟੇਜ 'ਤੇ ਮੀਨਜ਼ ਐਕਟਿੰਗ ਕੀਤੀ ਜਾਂਦੀ ਹੈ ਲਾਈਵ, ਜਿਸ ਤਰ੍ਹਾਂ ਉਸਨੂੰ ਆਪਾਂ ਥੀਏਟਰ ਕਹਿੰਦੇ ਹਾਂ। ਅਤੇ ਟੈਲੀਵਿਜ਼ਨ ਦਾ ਤਾਂ ਆਪਾਂ ਨੂੰ ਚਲੋ ਪਤਾ ਹੀ ਹੈ, ਟੈਲੀਵਿਜ਼ਨ ਤਾਂ ਆਪਣੇ ਸਾਹਿਬ ਦੇ ਘਰੇ ਨੇ। ਥੀਏਟਰ ਦਾ ਲੋਕਾਂ ਨੂੰ ਬਹੁਤ ਘੱਟ ਪਤਾ ਹੁੰਦਾ ਕਿ ਥੀਏਟਰ ਦਾ ਕੀ ਮਤਲਬ ਆ। ਆਪਣੇ ਇੱਧਰ ਕੋਈ ਥੀਏਟਰ ਹੈ ਵੀ ਨਹੀਂ ਕਿ ਜਿੱਥੇ ਕੋਈ ਲੋਕ ਆ ਜਿਹੜੇ ਥੀਏਟਰ ਦੇਖਣ ਜਾ ਸਕਣ। ਆਪਣੇ ਤਾਂ ਜਿੱਦਾਂ ਕਹਿ ਲਓ ਕਿ ਜੋ ਸਿਨੇਮਾ ਘਰ ਨੇ
ਉਹਨਾਂ ਨੂੰ ਹੀ ਥੀਏਟਰ ਲੋਕ ਕਹਿੰਦੇ ਨੇ, ਉਹੀ ਪ੍ਰਚਲਿਤ ਨੇ ਜਿੱਥੇ ਮੂਵੀਜ਼ ਚੱਲਦੀਆਂ ਨੇ। ਪਰ ਜਿਹੜਾ ਇੱਕ ਥੀਏਟਰ ਹੋਰ ਹੁੰਦਾ ਜਿੱਥੇ ਇੱਕ ਲਾਈਵ ਪਰਫੋਰਮ ਕੀਤਾ ਜਾਂਦਾ, ਜਿੱਦਾਂ ਇੱਕ ਸਟੇਜ ਬਣਾ ਲਈ ਜਾਂਦੀ ਆ, ਕਰੈਕਟਰ ਬਣਾ ਲਏ ਜਾਂਦੇ ਨੇ ਅਲੱਗ-ਅਲੱਗ, ਅਤੇ ਉਹ ਕਹਾਣੀ ਦੇ ਹਿਸਾਬ ਨਾਲ ਡਾਇਲੌਗਸ ਉਹ ਬੋਲਦੇ ਨੇ ਅਤੇ ਉੱਥੇ ਉਹ ਪਰਫੋਰਮ ਕੀਤਾ ਜਾਂਦਾ। ਇਹ ਹੁਣ ਉਹਨਾਂ ਦੀ ਇਹ ਉਪਲਬਧੀ ਸੀ ਇੱਕ ਥੀਏਟਰ ਦੇ ਵਿੱਚ ਅਤੇ ਟੈਲੀਵਿਜ਼ਨ 'ਚ, ਜੋ ਉਹਨਾਂ ਨੇ ਮਾਸਟਰਸ ਕੀਤੀ। ਜੇ ਆਪਾਂ ਅੱਗੇ ਗੱਲ ਕਰੀਏ ਪੰਜਾਬ ਪੁਲਿਸ ਵਿੱਚ ਜੋ ਉਹਨਾਂ ਨੇ ਸੇਵਾ ਨਿਭਾਈ, ਪਿਤਾ ਦੇ ਨਕਸ਼ੇ ਕਦਮਾਂ 'ਤੇ ਚੱਲਦਿਆਂ ਰਾਜਵੀਰ ਨੂੰ 2011 ਵਿੱਚ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਨੌਕਰੀ ਸ਼ੁਰੂ ਕੀਤੀ। ਉਹਨਾਂ ਨੇ 2011 ਵਿੱਚ ਪੰਜਾਬ ਪੁਲਿਸ ਜੁਆਇਨ ਕੀਤੀ ਐਜ਼ ਏ ਕਾਂਸਟੇਬਲ। ਅਤੇ ਆਪਾਂ ਇੱਕ ਵਾਰ ਫੇਰ ਲਾਈਨ ਪੜ੍ਹਦੇ ਨੇ ਕਿਉਂਕਿ ਆਪਾਂ ਗੂਗਲ ਨੂੰ ਤੋਂ ਹੀ ਇਨਫੋਰਮੇਸ਼ਨ ਹੈ ਆਪਾਂ ਸਾਰੀ। ਪਿਤਾ ਦੇ ਨਕਸ਼ੇ ਕਦਮ 'ਤੇ ਚੱਲਦਿਆਂ ਰਾਜਵੀਰ ਨੂੰ 2011 ਵਿੱਚ ਪੰਜਾਬ ਪੁਲਿਸ ਵਿੱਚ ਕਾਂਸਟੇਬਲ ਵਜੋਂ ਨੌਕਰੀ ਸ਼ੁਰੂ ਕੀਤੀ। ਨੌਕਰੀ ਦੌਰਾਨ ਵੀ ਉਹਨਾਂ ਦਾ ਸੰਗੀਤ ਪ੍ਰਤੀ ਜਨੂੰਨ ਬਰਕਰਾਰ ਰਿਹਾ। ਉਹ ਰਾਤ ਦੀ ਡਿਊਟੀ ਤੋਂ ਬਾਅਦ ਵੀ ਗੀਤ ਰਿਕਾਰਡ ਕਰਦੇ ਰਹੇ। ਉਹਨਾਂ ਦਾ ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਜਿਹੜੀ ਡਿਗਰੀ ਸੀ, ਫਿਰ ਜੋ ਡਿਗਰੀ ਹੈ ਅਤੇ ਉਹ ਫਿਰ ਜਨੂੰਨ ਤਾਂ ਰਹੇਗਾ ਹੀ ਰਹੇਗਾ, ਕਿਉਂਕਿ ਡਿਗਰੀ ਉਹਨਾਂ ਦੀ ਥੀਏਟਰ ਦੀ ਸੀ, ਡਿਗਰੀ ਉਹਨਾਂ ਦੀ ਜਿਹੜੀ ਟੈਲੀਵਿਜ਼ਨ ਦੀ ਸੀ, ਅਤੇ ਉਹਨਾਂ ਨੇ ਜਿਹੜਾ ਆਪਣਾ ਸ਼ੌਂਕ ਆ ਉਹ ਬਰਕਰਾਰ ਰੱਖਿਆ, ਆਪਣਾ ਸ਼ੌਂਕ ਮਰਨ ਨਹੀਂ ਦਿੱਤਾ। ਅਤੇ ਇਹ ਚੀਜ਼ਾਂ ਬਹੁਤ ਘੱਟ ਲੋਕ ਕਰਦੇ ਨੇ, ਨਹੀਂ ਤਾਂ ਜਦੋਂ ਆਪਾਂ ਨੂੰ ਨੌਕਰੀਆਂ ਮਿਲ ਜਾਂਦੀਆਂ ਨੇ ਤਾਂ ਸਭ ਭੁੱਲ ਜਾਂਦੇ ਨੇ, ਕਿਉਂਕਿ ਇਹ ਬਹੁਤ ਔਖਾ ਰਾਹ ਹੁੰਦਾ ਗਾਇਕੀ ਦਾ। ਕਿਉਂਕਿ ਗਾਇਕੀ 'ਚ ਨਹੀਂ ਪਤਾ ਤੁਹਾਨੂੰ ਮੀਨਜ਼ ਸਕਸੈਸ ਮਿਲੇ ਜਾਂ ਨਾ ਮਿਲੇ। ਇਹ ਤਾਂ ਬਹੁਤ ਹੀ ਜਿਹੜੇ ਕਹਿ ਲਓ ਕਿ ਹੌਸਲੇ ਵਾਲੇ ਲੋਕ ਹੁੰਦੇ ਨੇ, ਜਿਨ੍ਹਾਂ ਨੂੰ 100% ਪਤਾ ਹੀ ਹੁੰਦਾ ਕਿ ਅਸੀਂ ਇੱਕ ਚੰਗੇ ਗਾਇਕ ਹਾਂ, ਉਹੀ ਮੀਨਜ਼ ਨੌਕਰੀ ਆਪਣੀ ਛੱਡ ਕੇ ਇਸ ਗਾਇਕੀ ਵੱਲ ਹੁੰਦੇ ਨੇ। ਉਸ ਤੋਂ ਅੱਗੇ ਲਗਭਗ 9 ਸਾਲ ਦੀ ਸੇਵਾ ਤੋਂ ਬਾਅਦ ਉਹਨਾਂ ਨੇ 2019 ਵਿੱਚ ਗਾਇਕੀ ਨੂੰ ਪੂਰਾ ਸਮਾਂ ਪੇਸ਼ਾ ਬਣਾਉਣ ਲਈ ਨੌਕਰੀ ਛੱਡ ਦਿੱਤੀ। ਜਿਸ ਤਰ੍ਹਾਂ ਆਪਾਂ ਸੁਣਿਆ ਹੀ ਆ ਕਿ ਫਿਰ ਉਹਨਾਂ ਨੇ ਨੌਕਰੀ ਛੱਡ ਕੇ ਗਾਇਕੀ ਨੂੰ ਅਪਣਾ ਲਿਆ। ਉਹਨਾਂ ਨੇ 9 ਸਾਲ ਜਿਹੜੀ ਸੀ ਪੁਲਿਸ ਦੇ ਵਿੱਚ ਜਿਹੜੀ ਨੌਕਰੀ ਕੀਤੀ। ਹੁਣ ਜੇ ਗੱਲ ਆਪਾਂ ਕਰੀਏ ਉਹਨਾਂ ਦੇ ਸੰਗੀਤ ਦੇ ਕਰੀਅਰ ਦੀ, ਜਿਹੜਾ ਉਹਨਾਂ ਦਾ ਸੰਗੀਤ ਦਾ ਕਰੀਅਰ ਸੀ, ਉਸ 'ਤੇ ਉਹਨਾਂ ਨੇ ਕਿਸ ਤਰ੍ਹਾਂ ਕੀ ਉਹਨਾਂ ਨੇ ਉੱਥੇ ਕੰਮ ਕੀਤੇ। ਰਾਜਵੀਰ ਜਵੰਦਾ ਨੇ ਆਪਣੇ ਕਰੀਅਰ ਦੀ ਸ਼ੁਰੂਆਤ 2014 ਵਿੱਚ ਪਹਿਲੇ ਸਿੰਗਲ ਗੀਤ ਮੁੰਡਾ ਲਾਈਕ ਮੀ ਨਾਲ ਕੀਤੀ। ਪਹਿਲਾ ਜਿਹੜਾ ਉਹਨਾਂ ਦਾ ਗੀਤ ਇਹੀ ਆਇਆ ਸੀ, ਮੁੰਡਾ ਲਾਈਕ ਮੀ। 2014 'ਚ ਉਹਨਾਂ ਦਾ ਰਾਜਵੀਰ ਜਵੰਦਾ ਦਾ ਜਿਹੜਾ ਪਹਿਲਾ ਗੀਤ ਆਇਆ ਸੀ। ਉਹਨਾਂ ਨੂੰ ਵੱਡੀ ਪਛਾਣ 2016 ਵਿੱਚ ਗੀਤ ਕਾਲੀ ਜਵੰਦੇ ਦੀ ਇਸ ਤਰ੍ਹਾਂ ਕਰਕੇ ਗੀਤ ਆ, ਜਿਸ ਨੇ ਉਹਨਾਂ ਨੂੰ ਰਾਤੋਂ ਰਾਤ ਮਸ਼ਹੂਰ ਕਰ ਦਿੱਤਾ। ਇੱਥੇ ਹੁਣ ਮੀਨਜ਼ ਲਿਖਿਆ ਹੋਇਆ ਕਾਲੀ ਜਵੰਦੇ ਦੀ ਲਿਖਿਆ ਹੋਇਆ ਵਾ ਗੀਤ, ਜਿਹੜਾ 2016 'ਚ ਆਇਆ। ਉਸ ਗੀਤ ਜੋ ਬਹੁਤ ਜਿਸ ਤਰ੍ਹਾਂ ਲੋਕਾਂ ਨੇ ਪਸੰਦ ਕੀਤਾ ਅਤੇ ਉਹ ਮੀਨਜ਼ ਉਹ ਰਾਤੋਂ ਰਾਤ ਹੀ ਜਿੱਦਾਂ ਮਸ਼ਹੂਰ ਹੋ ਗਏ। ਇਹ ਜਿਹੜਾ ਹੁਣ ਕਰੀਅਰ ਉਹਨਾਂ ਦਾ ਸ਼ੁਰੂ ਹੋਇਆ, ਉਹਨਾਂ ਦਾ ਬਹੁਤ ਵਧੀਆ ਕਰੀਅਰ ਸ਼ੁਰੂ ਹੋਇਆ। ਉਹਨਾਂ ਨੇ 2014 'ਚ ਜਿਹੜਾ ਕਰੀਅਰ ਸਟਾਰਟ ਕੀਤਾ, ਗੀਤ ਪਹਿਲਾ ਜਿਹੜਾ ਉਹਨਾਂ ਨੇ ਮੁੰਡਾ ਲਾਈਕ ਮੀ ਨਾਲ ਸ਼ੁਰੂਆਤ ਕੀਤੀ, ਅਤੇ 2016 ਵਿੱਚ ਹੀ ਉਹ ਹਿੱਟ ਹੋ ਗਏ। ਉਹਨਾਂ ਦੇ ਹੋਰ ਪ੍ਰਸਿੱਧ ਗੀਤਾਂ ਵਿੱਚ ਜਿਸ ਤਰ੍ਹਾਂ ਹੈ ਖੁਸ਼ ਰਿਹਾ ਕਰ, ਸਰਦਾਰੀ, ਕੰਗਣੀ, ਲੈਂਡਲਾਰਡ ਅਤੇ ਜੋਗੀਆ ਸ਼ਾਮਲ ਹਨ। ਜਿਹੜਾ ਉਹਨਾਂ ਦਾ ਅਦਾਕਾਰੀ ਦਾ ਸਫ਼ਰ ਆ, ਰਾਜਵੀਰ ਨੇ ਸੰਗੀਤ ਦੇ ਨਾਲ ਨਾਲ ਅਦਾਕਾਰੀ ਦੇ ਖੇਤਰ ਵਿੱਚ ਵੀ ਕਦਮ ਰੱਖਿਆ।
ਅਦਾਕਾਰੀ ਮਤਲਬ ਭਾਵ ਜਿਹੜਾ ਆਪਣਾ ਪੰਜਾਬੀ ਫਿਲਮਾਂ ਦੇ ਵਿੱਚ ਉਹਨਾਂ ਨੇ ਜਿਹੜਾ ਕੰਮ ਕੀਤਾ। ਉਹਨਾਂ ਦੀਆਂ ਜਿਹੜੀਆਂ ਪ੍ਰਸਿੱਧ ਫਿਲਮਾਂ ਨੇ ਸੂਬੇਦਾਰ ਜੋਗਿੰਦਰ ਸਿੰਘ, ਮਿੰਦੋ ਤਹਿਸੀਲਦਾਰਨੀ ਅਤੇ ਜਿੰਦ ਜਾਨ, ਇਹ ਜਿਹੜੀਆਂ ਫਿਲਮਾਂ ਉਹਨਾਂ ਦੇ ਸ਼ਾਮਲ ਹਨ। ਜਿਹੜਾ ਉਹਨਾਂ ਦੇ ਪਰਿਵਾਰ ਅਤੇ ਨਿੱਜੀ ਜੀਵਨ ਦੀ ਗੱਲ ਕਰੀਏ ਤਾਂ ਰਾਜਵੀਰ ਜਵੰਦਾ ਆਪਣੇ ਪਿੱਛੇ ਆਪਣੀ ਪਤਨੀ, ਮਾਂ ਅਤੇ 2 ਬੱਚਿਆਂ ਨੂੰ ਛੱਡ ਗਏ। ਉਹ ਆਪਣੀ ਵਿਲੱਖਣ ਪੱਗ ਵਾਲੀ ਸ਼ਖਸੀਅਤ ਅਤੇ ਪੰਜਾਬੀ ਸੱਭਿਆਚਾਰ ਨਾਲ ਡੂੰਘੇ ਸੰਬੰਧ ਲਈ ਜਾਣੇ ਜਾਂਦੇ ਸਨ। ਇਹ ਹੁਣ ਦੇਖੋ, ਇਹ ਲਾਈਨਾਂ ਪੜ੍ਹਨ ਦੇ ਵਿੱਚ ਹੀ ਆਪਾਂ ਨੂੰ ਕਿਸ ਤਰ੍ਹਾਂ ਲੱਗ ਰਹੀਆਂ ਨੇ ਜਦੋਂ ਆਪਾਂ ਇਹ ਗੱਲ ਕਰਦੇ ਹਾਂ ਕੋ ਜਾਣੇ ਜਾਂਦੇ ਸਨ, ਕਿਉਂਕਿ ਏਜ ਉਹਨਾਂ ਦੀ ਸਾਰੀ ਸਿਰਫ ਹੀ 35 ਸਾਲ ਦੀ ਸੀ। ਕੋਈ ਉਹ ਐਡੇ ਮੀਨਸ ਕੋਈ ਐਂ ਨਹੀਂ ਸੀਗਾ ਕਿ ਉਹ ਮੋਟਰਸਾਈਕਲ ਚਲਾ ਨਹੀਂ ਸੀ ਸਕਦੇ ਜਾਂ ਕੋਈ ਬ੍ਰੇਕ ਨਹੀਂ ਸੀ ਲਾ ਸਕਦੇ। ਪਰ ਹੁਣ ਕਿਸ ਤਰ੍ਹਾਂ ਇਹ ਹੋਇਆ ਮੀਨਸ, ਪਰ ਤਾਂ ਇਹ ਲੋਕਾਂ ਦੇ ਵਾਸਤੇ ਇਹ ਝਟਕਾ ਹੀ ਹੈ ਜਿਹੜੇ ਮੀਨਸ ਉਹਨਾਂ ਨਾਲ ਜੁੜੇ ਸੀ। ਹੁਣ ਜੇ ਮੈਂ ਆਪਣੀ ਗੱਲ ਕਰਾਂ, ਮੈਂ ਮੀਨਸ ਰਾਜਵੀਰ ਜਵੰਦਾ ਨੂੰ ਹੁਣ ਤੁਸੀਂ ਕਹਿ ਲਓ ਕਿ ਆਪਾਂ ਹੁਣ ਮੈਂ ਇੰਜੀਨੀਅਰ ਹਾਂ, ਤੁਹਾਨੂੰ ਮੈਂ ਗੱਲ ਦੱਸਾਂ ਸਹੀ, ਅਤੇ ਮੈਂ ਇੰਨਾ ਪੰਜਾਬੀ ਗਾਣੇ ਇੰਨੇ ਨਹੀਂ ਮੈਂ ਕਦੇ ਸੁਣੇ। ਪਰ ਜਦੋਂ ਰਾਜਵੀਰ ਜਵੰਦਾ ਦੀ ਮੌਤ ਦੇ ਬਾਰੇ ਦੇਖਿਆ, ਘਟਨਾ ਦੇਖੀ, ਐਕਸੀਡੈਂਟ ਨਾਲ ਇੱਦਾਂ ਹੋ ਗਿਆ, ਅਤੇ ਹੁਣ ਦੇਖੋ ਕਿ ਜਿਹੜੇ ਬੰਦਿਆਂ ਨੇ ਗਾਣੇ ਨਹੀਂ ਸੁਣਦੇ ਉਹਨਾਂ ਨੂੰ ਵੀ ਇੰਨਾ ਧੱਕਾ ਲੱਗਾ। ਜਿਹੜੇ ਉਹਨਾਂ ਦੇ ਫੈਨ ਸੀ, ਦਿਨ ਰਾਤ ਗਾਣੇ ਸੁਣਦੇ ਸੀ, ਉਹ ਤਾਂ ਹੁਣ ਸੀਰੀਅਸ ਹੋਣਗੇ। ਉਹ ਤਾਂ ਹੁਣ ਹੌਸਪੀਟਲ ਦੇ ਵਿੱਚ ਹੋ ਸਕਦਾ ਐਡਮਿਟ ਹੋਣ, ਉਹਨਾਂ 'ਤੇ ਇੰਨੀ ਟੈਨਸ਼ਨ ਬਣ ਗਈ ਹੋਵੇ। ਅਤੇ ਮੈਂ ਕੋਈ ਇੰਨਾ ਪੰਜਾਬੀ ਗਾਣੇ ਵੀ ਨਹੀਂ ਸੁਣਦਾ, ਪਰ ਫਿਰ ਵੀ ਇੱਕ ਇਹ ਜਦੋਂ ਸੁਣਿਆ ਅਤੇ ਖਬਰ ਸੁਣੀ ਤਾਂ ਦਿਮਾਗ 'ਤੇ ਇੱਕ ਲੋਡ ਪੈ ਗਿਆ, ਦਿਮਾਗ 'ਤੇ ਟੈਨਸ਼ਨ ਪੈ ਗਈ ਕਿ ਮੀਨਸ ਇੰਨੀ ਏਜ ਘੱਟ ਵਿੱਚ ਕੋਈ ਮੋਟਰਸਾਈਕਲ 'ਤੇ ਜਾ ਰਿਹਾ ਬੰਦਾ, ਅਤੇ ਉਹ ਵੀ ਆਪਣੇ ਪੰਜਾਬ ਦਾ ਕਲਾਕਾਰ। ਇਹ ਗੱਲ ਮੰਨਣ ਦੇ ਵਿੱਚ ਨਹੀਂ ਆਉਂਦੀ, ਇਹ ਗੱਲ ਮੰਨਣ ਯੋਗ ਨਹੀਂ, ਮਨ ਨਹੀਂ ਮੰਨਦਾ ਕਿ ਇਸ ਤਰ੍ਹਾਂ ਮੋਟਰਸਾਈਕਲ 'ਤੇ ਜਾਂਦੇ ਹੋਈਏ ਤਾਂ ਕੋਈ ਇੱਦਾਂ ਮੌਤ ਹੋ ਜਾਏ ਕਿਸੇ ਦੀ, ਉਹ ਵੀ ਘੱਟ ਸਪੀਡ 'ਤੇ ਆਪਾਂ ਜਾਂਦੇ ਹੋਈਏ। ਹਾਂ, ਜੇ 120 ਦੀ ਸਪੀਡ 'ਤੇ ਮੋਟਰਸਾਈਕਲ ਹੁੰਦਾ ਫਿਰ ਆਪਾਂ ਕਹਿ ਸਕਦੇ, ਕਿਉਂਕਿ ਉਹ ਮੋਟਰਸਾਈਕਲ ਚਲੇ ਜਾਂਦੇ ਨੇ। ਉਹ ਜਿਹੜੇ ਆਪਣੇ ਆਮ ਮੋਟਰਸਾਈਕਲ ਨੇ 80 ਦੇ ਤਾਂ ਇਹ ਚਲੇ ਜਾਂਦੇ ਨੇ, ਅਤੇ ਉਹ ਤਾਂ ਬਹੁਤ ਹੈਵੀ ਮੋਟਰਸਾਈਕਲ ਹੁੰਦੇ ਨੇ, ਗੱਡੀਆਂ ਵਰਗੇ, ਉਹ ਤਾਂ 100 ਤੋਂ ਉੱਤੇ ਆਰਾਮ ਨਾਲ ਚਲੇ ਜਾਂਦੇ ਨੇ ਬਹੁਤ ਈਜ਼ਲੀ। ਅਤੇ ਉਹ ਜੋ ਉਹਨਾਂ ਨੇ ਦਿਖਾਇਆ ਵਾ ਰੋਡ ਜਿੱਥੇ ਐਕਸੀਡੈਂਟ ਹੋਇਆ, ਉੱਥੇ ਉਹ ਸਪੀਡ ਵਾਲੀ ਰੋਡ ਹੀ ਨਹੀਂ ਹੈ। ਉਹ ਤਾਂ ਇੱਕ ਜਿੱਦਾਂ ਕਹਿ ਲਓ ਕਿ ਬਹੁਤ ਹੀ ਜਿੱਦਾਂ ਕੋਈ ਵਧੀਆ ਕੰਡੀਸ਼ਨ ਦੀ ਰੋਡ ਨਹੀਂ, ਅਤੇ 40-50 ਦੀ ਸਪੀਡ ਜਿਸ ਤਰ੍ਹਾਂ ਉੱਥੇ ਇੱਕ ਜੋ ਨਾਲ ਬੰਦਾ ਜਾ ਰਿਹਾ ਸੀ, ਉਹਨਾਂ ਦੇ ਪਿੱਛੇ ਕੋਈ ਉੱਥੋਂ ਦਾ ਵਸਨੀਕ ਸੀ, ਆਪਣੀ ਨੌਕਰੀ 'ਤੇ ਜਾ ਰਿਹਾ ਸੀ, ਉਹਨੇ ਵੀ ਇੱਕ ਆਪਣਾ ਦੱਸਿਆ YouTube ਚੈਨਲ 'ਤੇ। ਉਹ ਜਿਸ ਤਰ੍ਹਾਂ ਆਪਾਂ ਗੱਲ ਕੀਤੀ ਕਿ YouTube ਖੋਲ੍ਹੋਗੇ ਆਪਾਂ, ਜਦੋਂ ਓਪਨ ਕਰਾਂਗੇ ਤਾਂ ਉਹਦੇ ਉੱਪਰ ਰਾਜਵੀਰ ਜਵੰਦਾ ਦਾ ਨਾਮ ਆ ਰਿਹਾ। ਉਹ ਤੁਸੀਂ ਉੱਥੋਂ ਆਪਾਂ ਲੋਕਲ ਬੰਦਿਆਂ ਦੇ ਰਿਵਿਊ ਜਾਣ ਸਕਦੇ ਹਾਂ। ਜੇ ਆਪਾਂ ਹੁਣ ਸਨਮਾਨ ਅਤੇ ਵਿਰਾਸਤ ਦੀ ਗੱਲ ਕਰੀਏ, ਰਾਜਵੀਰ ਜਵੰਦਾ ਦੀ ਅਚਨਚੇਤ ਮੌਤ ਨੇ ਪੰਜਾਬੀ ਸੰਗੀਤ ਜਗਤ ਵਿੱਚ ਸੋਗ ਦੀ ਲਹਿਰ ਦੌੜਾ ਦਿੱਤੀ। ਉਹਨਾਂ ਨੂੰ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨਾਲ ਜੁੜੇ ਗੀਤਾਂ ਲਈ ਹਮੇਸ਼ਾ ਯਾਦ ਰੱਖਿਆ ਜਾਵੇਗਾ। ਬਸ ਇਹੀ ਗੱਲ ਆ ਕਿ ਸਨਮਾਨ ਕੋਈ ਜੋ ਹੋਣਾ ਚਾਹੀਦਾ ਸੀ ਕਿ ਉਹ ਕੁਛ ਨਹੀਂ, ਇਹਦੇ ਵਿੱਚ ਇਨਫੋਰਮੇਸ਼ਨ ਹੈ ਇਹੀ ਆ ਕਿ ਰਾਜਵੀਰ ਜਵੰਦਾ ਦੀ ਅਚਨਚੇਤ ਮੌਤ ਨੇ ਪੰਜਾਬੀ ਸੰਗੀਤ ਜਗਤ ਵਿੱਚ ਸੋਗ ਦੀ ਲਹਿਰ ਦੌੜਾ ਦਿੱਤੀ, ਅਤੇ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਅਤੇ ਵਿਰਸੇ ਨਾਲ ਜੁੜੇ ਗੀਤਾਂ ਲਈ ਹਮੇਸ਼ਾ ਯਾਦ ਰੱਖਿਆ ਜਾਏਗਾ। ਹੋ ਸਕਦਾ ਕੋਈ ਮਾਨ ਸਨਮਾਨ ਮਿਲਿਆ ਹੋਵੇ ਅਤੇ ਇਹਦੇ 'ਚ ਜਿਹੜਾ ਇਨਫੋਰਮੇਸ਼ਨ ਨਾ ਹੋਏ, ਕਿਉਂਕਿ ਆਪਾਂ ਇਹ ਗੂਗਲ ਤੋਂ ਹੀ ਇਹ ਇਨਫੋਰਮੇਸ਼ਨ ਕੱਢੀ ਆ ਪੰਜਾਬੀ ਦੇ ਵਿੱਚ। ਅਤੇ ਆਪਣਾ ਅੱਜ ਇਹੀ ਸੀ ਕਿ ਆਪਾਂ ਮੀਨਸ ਇਹ ਗੱਲ ਸ਼ੇਅਰ ਕਰੀਏ ਕਿ ਅੱਜ ਜਿਹੜਾ ਦਿਨ ਆ ਬਹੁਤ ਜ਼ਿਆਦਾ ਤੁਸੀਂ ਕਹਿ ਲਓ ਕਿ ਪਰੇਸ਼ਾਨੀ ਵਾਲਾ ਦਿਨ ਆ ਯੂਥ ਵਾਸਤੇ, ਕਿ ਇੱਕ ਜੋ ਬੰਦੇ ਨੇ ਇੰਨੀ ਮਿਹਨਤ ਕਰਕੇ
ਤੇ ਆਪਣੇ ਇੰਨੇ ਹੌਸਲੇ ਨਾਲ ਗਾਇਕੀ ਨੂੰ ਅਪਣਾਇਆ। ਇੱਕ ਗੌਰਮੈਂਟ ਜੋਬ ਛੱਡਣੀ ਬਹੁਤ ਔਖੀ ਗੱਲ ਹੁੰਦੀ। ਗੌਰਮੈਂਟ ਜੋਬ ਉਹੀ ਬੰਦਾ ਛੱਡਦਾ ਜਿਹਦੇ ਵਿੱਚ ਹੌਸਲਾ ਹੋਵੇ, ਜਿਹਨੂੰ ਪਤਾ ਹੋਵੇ ਕਿ ਇਹ ਰਸਤਾ ਮੇਰੇ ਵਾਸਤੇ ਠੀਕ ਆ ਅਤੇ ਮੈਂ ਇਸ ਦੇ ਵਿੱਚ ਹਿੱਟ ਹਾਂ। ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਦੇ ਜਿਹੜੇ ਗਾਣੇ ਹੋਣਗੇ, ਸੌਂਗ ਹੋਣਗੇ, ਉਹ ਹਿੱਟ ਹੋਣਗੇ। ਉਹ ਇੰਨੇ ਜ਼ਿਆਦਾ ਕੈਲਕੂਲੇਟਿਵ ਸੀ। ਇਹ ਹੁਣ ਇੱਕ ਕੈਲਕੂਲੇਸ਼ਨ ਆ ਕਿ ਜਦੋਂ ਆਪਾਂ ਇੱਕ ਗੌਰਮੈਂਟ ਜੋਬ ਨੂੰ ਛੱਡ ਕੇ ਸੰਗੀਤ ਨੂੰ ਜਦੋਂ ਸ਼ੁਰੂ ਕੀਤਾ ਤਾਂ ਪਹਿਲਾਂ ਕੈਲਕੂਲੇਸ਼ਨ ਉਹਨਾਂ ਦੀ 100% ਸੀ ਕਿ ਉਹ ਹਿੱਟ ਨੇ। ਅਤੇ ਇੱਥੋਂ ਵੀ ਇਹੀ ਗੱਲ ਸਾਹਮਣੇ ਆਉਂਦੀ ਕਿ ਜਿਹੜਾ ਬੰਦਾ ਕੈਲਕੂਲੇਟਿਵ ਹੋਵੇ ਨਾ, ਉਹਦੀ ਇਸ ਤਰੀਕੇ ਨਾਲ ਮੌਤ ਨਹੀਂ ਹੋ ਸਕਦੀ, ਕਿਉਂਕਿ ਕੈਲਕੂਲੇਟਿਵ ਬੰਦੇ ਨੂੰ ਪਹਿਲਾਂ ਹੀ ਪਤਾ ਹੁੰਦਾ ਕਿ ਮੈਂ ਕਿੱਧਰ ਨੂੰ ਟਰਨ ਲੈਣਾ, ਅੱਗੇ ਕੋਈ ਆ ਰਿਹਾ ਜਾਂ ਨਹੀਂ ਆ ਰਿਹਾ ਜਾਂ ਕੀ ਆ। ਅਤੇ ਇਸ ਤਰੀਕੇ ਨਾਲ ਇਹ ਸਾਰਾ ਹੁਣ ਜੋ ਵੀ ਵਾਪਰਿਆ, ਇਹ ਚੀਜ਼ਾਂ ਹੁਣ ਸਮਝ ਤੋਂ ਬਾਹਰ ਹੀ ਨੇ। ਅਤੇ ਹੁਣ ਤਾਂ ਆਪਾਂ ਉਹਨਾਂ ਦੇ ਘਰਦਿਆਂ ਵਾਸਤੇ ਹੀ ਇੱਕ ਅਰਦਾਸ ਕਰ ਸਕਦੇ ਹਾਂ ਕਿ ਉਹਨਾਂ ਨੂੰ ਦੀ ਸਪੋਰਟ ਵਿੱਚ ਸਾਰੇ ਖੜ੍ਹਨ, ਉਹਨਾਂ ਦੀ ਬੱਚਿਆਂ ਦੀ ਸਪੋਰਟ 'ਚ ਸਾਰੇ ਖੜ੍ਹਨ, ਉਹਨਾਂ ਦਾ ਧਿਆਨ ਰੱਖਿਆ ਜਾਏ ਅਤੇ ਜੋ ਉਹਨਾਂ ਦਾ ਕਰੀਅਰ ਆ, ਉਹਨਾਂ ਨੂੰ ਕੀ ਉਹ ਕਰੀਅਰ 'ਚ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਉਹ ਕਰੀਅਰ ਅਪਣਾਉਣ 'ਚ ਮਦਦ ਕੀਤੀ ਜਾਏ। ਇਸ ਦੇ ਨਾਲ ਹੀ ਅੱਜ ਆਪਾਂ ਇੰਨੀ ਹੀ ਗੱਲ ਕਰਾਂਗੇ। ਇਸ ਦੇ ਨਾਲ ਇਜਾਜ਼ਤ ਦਿਓ। ਬਹੁਤ ਬਹੁਤ ਧੰਨਵਾਦ।